शुक्र है कि तो निकली अभी। उदा भैन मैं दसेंगे चाहना हाँ कि चल मैं मानता वो गलती है, मैं नहीं कहता कि वो सच्ची है, पर जी गल बह गई बह क्यों नहीं ना। हूँ अद्धे पिंड तमाशा वेख्या होना वा, अलग अलग सारों सुन गया कि इन्हें घर बन डाया वा। ओ कोई गल नहीं, तू ना टेंशन लै के तमाशे तमूशे की, इन्ने चिर जो तेरे को काम नहीं ना, एक मिनट भी चले काम कर दिता वेख ला। तू मिच मिच करता रहा वो कि भुवे की तू ता ही इतों तक आई आ, नहीं तो इतों तक नौबत नहीं ही ओदी होनी। की होया तो रूला बड़ा पाया ही होना की शर्न कढ़ दित्ती मैं जिहड़ी हिस्से भाल दी ही। किदा कढ़ी जे तेनू पता तो हैगा ज्योति दे कामियां दा फिर लेखा तेनू। इन्हां ने तो नहीं कुछ किया, इन्हें की कहना ही, ये कहिंदा है भला बोलदा है विच ऐतकी। पर एक तुसीं कल ही कर गए जी, घरों तो कढ़ छड़िया ना, पर यह भी गल सोचो जे कदी बारों बारों हिस्सा लै गई तो फिर की करांगे आपां। वो इदा नहीं हुंदी, बारों बार हिस्सा किधर लै जाऊगी। मैं भी करती हाँ अपनी मम्मी ने फोन से गल। अच्छा। मम्मी ने सारी गल दसन दी हाँ, जिदा हम तुम घरों घल दी है, यह ना हो कि पटवारी तो बारों बार कागज कढ़ा के नंबर तो बारहों पैली लैगी तो फिर आप किधर जावे। जो दीदी तुम दिमाग तो बड़ा लाते जे, पर फिर भी ना इन्ना चलता नहीं है ताडा। ये गल तो शर्म मैं भी नहीं सोची, ऐदा ये सोचने वाली गल ही। जड़ा काम प्यार ना होना है ना, वह प्यार ना ही होना है, काली नाल वो काम नहीं होना। जग्गी ने मैंने बड़ा समझाया कि शर्म तू ना बोली ना बोली, मैं ता ही नहीं बोली। जगे हूँ एक गल सुन लो, मेरा कोई कसूर नहीं कढ़ना, जड़ा कढ़ना जो ज्योति का ही कढ़ियो। अच्छा ना पहली गल तो इदा का कुछ होना नहीं आ, जो होगी ना तो वेखी जाऊगी। तुम धक्के मार मार उन्हें घरों बहर कढ़िया तो गल क्यों नहीं उन्हें करनी, हिस्सा तो उन्हें हूँ खड़ना ही खड़ना वा। देख भैन शरण बिल्कुल सही कह रही है, जिदा तुम बोले ना तो बहुत फड़ के बहर कढ़िया वा, की पता पहला हिस्सा खड़ते ना खड़ते, हूँ हिस्सा लै भी जाना जी उन्हें। तो मैं तो अगे कह रही हूँ हूँ जो करना तुम भी कर लियो। जगी तेरी सोच ही है, कुछ नहीं होंगे इदा का, सारा टैग मेरे से सुट्टी जान दिया हूँ। तुम्हें अटैक तो सिर सुटना वा, जिदा उन्हें वर्तिया किया जाए यह चंगी गल वा। जो इदा जो तुम मैं उठे मैं कह दिया हाँ कोई गल नहीं बह के गल कर लें, गल ठंडी कर लें, तू तो ठंडी गल कहते आनी नहीं डे, तू तो बस यही कि मैं बहु फड़क बहुत कड़ा वा। जगी रल मिल के ना सारे जने मेरे मुंडे का ही बेड़ा गर्क कर देने, इहदा ना कुछ बन जे, आई वड्डी ए भी सच्ची बन। तेरा मुंडा साडा कुछ नहीं लगता है तो फिर तुम घरों का तो कढ़िया बह के भी गल हो, दूजे पासे हो गई हैं। वो तो मैंने कहनी है घरों इन कढ़ो करो करो कढ़े, तो हूँ जो मैं कढ़ दिता तुम तो बरखिलाफ करता मेरे जगी नूं। हुण तुसीं ना जो मर्जी बोली जाओ ठीक वा, हुण कोई गल कहिंदा फायदा नहीं हैगा। जिदा ज्योति भैन ने आह कम किया हो ना, चलो मान लैने जो पाँव भैन का हिस्सा है भी है, उहदे नाल बोलदा भी है, शायद मैनूं दे ही जांदी कि चल कोई गल नहीं मेरा भरा वा मैं दे दिंदी हाँ, पर जिदा इन्हां ने किया हो ना एक कौड़ी नहीं जी हुण मिली। तुहाडी भैण तुसीं जो मर्जी कहो, मैनूं की सुनाइयां करन दे जी, ਤੁਹਾਡਾ ਮੈਂ ਜਿੰਨਾ ਮਰਜ਼ੀ ਕਰ ਲਾ ਤੁਸੀਂ ਤੇ ਖੇਹੀ ਪਾਉਣੀ ਮੇਰੇ ਸਿਰ 'ਚ। ਮੈਂ ਉਹਨੂੰ ਕਹਿੰਦਾ ਵੀ ਰਿਹਾ ਵਾਂ ਕਿ ਨਾ ਭੈਣ ਇੱਦਾਂ ਨਾ ਇਹ ਕੰਮ ਕਰ, ਬਹਿ ਗੱਲ ਕਰ ਲੈਂਦੇ ਹਾਂ, ਮੇਰੀ ਇੱਕ ਸੁਣਦੇ ਸਹੀ ਉੱਥੇ। ਮੈਂ ਤਾਂ ਚੰਗਾ ਹੀ ਕੀਤਾ, ਕੁਝ ਮਾੜਾ ਤਾਂ ਨਹੀਂ ਕੀਤਾ, ਹੁਣ ਸਾਰਾ ਇਲਜ਼ਾਮ ਮੇਰੇ ਸਿਰ 'ਤੇ ਸੁੱਟਤਾ ਨਹੀਂ, ਕਿਹਦੇ ਭਜਾਤਾ ਭਜਾਤਾ ਭਜਾਤਾ, ਜਿੰਨੇ ਹਿੱਸਾ ਖੜਨਾ ਹੋਏ ਨਾ ਜੇ ਤੂੰ ਰੱਖਦੇ ਤਾਂ ਵੀ ਲੈ ਜਾਣਾ ਸੀ ਉਹਨੇ, ਭਜਾਉਣ ਨਾਲ ਕੋਈ ਜ਼ਿਆਦਾ ਨਹੀਂ ਹਿੱਸਾ ਖੜਨਾ ਉਹਨੇ, ਨਾਲੇ ਵੀ ਹਿੱਸੇ ਦੀ ਅੱਖ ਹੀ ਤਾਂ ਹੀ ਲੋਕਾਂ ਨੇ ਸੁਣਾਉਂਦੀ ਸੀ ਬਾਰੋ ਬਾਰੇ, ਜਦੀ ਅੱਖ ਨਾ ਹੁੰਦੀ ਤਾਂ ਸੁਣਾਉਣਾ ਹੀ ਉਹਨੇ। चल इदा करो तुही ना भजात छड़िया वा, हुण फोन ला के कहो भी तो पहुँच गए जां नहीं, पिंड पहुँच गए कित्थे जे, ये तुहाडा फर्ज है हुण कहण दा। तो एक गल तुही भी याद रखियो, जे वह हिस्सा लै गई ना तो फिर तुही भी इदा ही आउणा जाणा कि जे जिद्दां वह आऊगी। चल मेरी राह तुही दस्सिया वा, राह मैं कित्थे दस्सिया वा, मैं माड़ा राह नहीं दस्सिया, तुही फोन ला लोगे तो की हो जाणा वा। मेरा फोन लाउंदी जुत्ती, मैं कदी वी नहीं उहनूं फोन लाउंदी। बाकी रही गल जे मैं तेरा हिस्से दे नाल लै सकदी ना, जे तूं ज्यादा चमड़ी फिरदी ना हिस्सा आपां वी लै जाणा फिर बैठे रहो, फिर लै लो हिस्सा सारे लै जाओ ठीक वा। तुम्हें हिस्सा लै जाओ, उधर पोमा भैन नूं कह दे हिस्सा लै जाण के, इत्थे है कि जिहड़ा लै के आना जी। की हिस्से दी शुरुआत उहने कीती आण के, ना कि अहीं कीती आ। आ गया ना इहदे मूंह च वी ना, तू तो छड्डा नहीं लैंदे दोहां जी, तू इह ते इक वारी वी नहीं किया ज्योति ने चंगा कीता वा, तुसीं पहुंच के मेरे सिर टैग सुट्टी जांदे जी, ते फिर मैं कहणा ही आण के होर की करां। चंगा कुछ कीता हुंदा तां वी आपां चंगा कहिंदे कि हां भैन तूं बड़ा वधिया कीता वा। ओह कहड़ा चंगा करके गई आ, चंगा काम किया उन्हें जा जा शरीकां डई कहण पुछण डी बारों बारी, भैन ही तेरी नाले भैन ही मेरी, मैनू इन्ना यकीन नहीं कि जो दा हिस्सा हुंदा वी ना उन्हें मेरे नाल लवा के ही जाणा है। हिस्सा कोई सारी मंगणा के तुसीं ज्यादा ही डए जे, हिस्सा कितें वी नहीं जाणा, हिस्सा इत्थे रहणा वा। हुण तुहानूं 5-6 साल महीने हो गए ने, लख रुपया तुसीं खड़िया वा, तुसीं मैनूं मूंह खाया लख दा, जां कित्थे गया कित्थे नहीं गया। मैनूं खत्या चुप कर जा, ਸਾਰੀਆਂ ਗੱਲਾਂ ਬੋਲੀ ਜਾਂਦਾ ਹੁੰਦਾ ਵਾ। ਕਿੰਨੇ ਖੜਿਆ ਲੱਖ ਰੁਪਈਆ ਤੁਹਾਡੇ ਕੋਲ? ਨਹੀਂ ਕਿਸੇ ਨੇ ਨਹੀਂ ਖੜਿਆ, ਉਦਾਂ ਡਿਆ ਮੈਂ ਬੋਲਣ। ਉਦਾਂ ਤੇ ਨਹੀਂ ਕੁਝ ਕਿਹਾ, ਕੋਈ ਗੱਲ ਹੈਗੀ ਹੈ ਤਾਂ ਹੀ ਬੋਲੇ ਨੇ, ਦੱਸੋ।
जे हुण भैण भेद खुली गए तो फिर इहदे विच लुकाउंदी की लोड़ वा। इन्हां ने खड़े 1 लाख रुपया मेरे कोलों कि मैं सलून पाउणा वा, मैं काम शुरू करना वा, तेरा भाई आ नहीं मानदा, मैनूं पैसे दे 1 रुपया लख। हाए जग्गी, इह सुण तों पहलां मैं मर क्यों ना गई। तुसीं मेरे नाल चोरियां कमाउंदे जे, जे तुसीं 1 लख रुपया देना ही कि खूहे पाउणा ही मैनूं दस दिंदे, मैनूं वी ना दस्सिया तुसीं। ते मैनूं की पता वा खूहे पैणा ही, मैनूं ते इह दस्सिया गया कि लोड़ ही, मैं तां मंगिया ही। इधर गल कर मेरे नाल जग्गी नाल ना गल कर, तूं ਤੁਹਾਡੇ ਨਾਲ ਨਹੀਂ ਮੈਂ ਬੋਲਣ ਦੀ, ਠੀਕ ਹੈ ਨਾ। ਹੇਰਾ ਫੇਰੀ ਕਰਕੇ ਨਾ ਤੁਸੀਂ ਜੱਗੀ ਨੂੰ ਖਾਣੀ ਪੈਂਦੀਆਂ ਜੇ। ਕਾਹਦੀ ਹੇਰਾ ਫੇਰੀ ਕੀਤੀ ਅਸੀਂ ਦੱਸ। ਆ ਹੇਰਾ ਫੇਰੀ ਹੋਰ ਕੀ ਹੈ, 1 ਲੱਖ ਰੁਪਇਆ ਜਨਾਨੀ ਤੋਂ ਚੋਰੀ ਮੰਗਿਆ ਬੰਦੇ ਕੋ, ਹੈ ਭਰਾ ਕੋ ਮੰਗ ਲਿਆ, ਫਿਰ ਕਿਉਂ ਮੰਗ ਲਿਆ? ਤੇ ਭਾਬੀ ਕੁਝ ਨਾ ਲੱਗਦੀ ਹੋਈ, ਭਾਬੀ ਨੂੰ ਤੇ ਇਹ ਚੀਜ਼ ਦਾ ਪਤਾ ਹੀ ਨਾ ਲੱਗੇ ਤੇ ਆਪਾਂ ਅੰਦਰੋਂ ਅੰਦਰੋਂ ਖਾਈ ਜਾਈਏ ਲੈ ਕੇ। ਜਿਹੜੀ ਪੈਲੀ ਦਾ ਨਾਂ ਲੈਣ ਦੀ ਨਾ, ਉੱਥੇ ਤੁਹਾਨੂੰ ਗੱਲ ਨਹੀਂ ਆਈ, ਤੁਸੀਂ ਮੇਰੇ ਦੁਆਲੇ ਹੋ ਗਏ ਦੋਵੇਂ ਜੀ। ਜੇ ਮੇਰਾ 1 ਲੱਖ ਲੱਗ ਗਈ ਨਾ, ਤੁਹਾਨੂੰ ਉਹ ਰੜਕਣ ਡਿਆ ਵਾ। ਉਹ ਪੈਲੀ ਦਾ ਨਾਂ ਹੀ ਲਿਆ ਨਾ ਉਹਨੇ, ਜਿੱਦਣ ਖੜੇਗੀ ਉਦਣ ਮੈਂ ਵੇਖਾਂਗੀ ਉਹਦੇ ਨਾਲ ਵੀ, ਤੇ ਨਾਲੇ 1 ਲੱਖ ਰੁਪਇਆ ਤੁਸੀਂ ਖੜਿਆ ਵਾ ਨਾ, ਕਿੰਨੇ ਕਿੰਨੇ ਚਿਰ ਬਾਅਦ ਕਿਹਾ ਸੀ ਮੋੜਾਂਗੀ, ਇਹ ਤਾਂ ਜੱਗੀ ਤੁਹਾਨੂੰ ਦੱਸਿਆ ਹੀ ਹੋਣਾ ਇਹਨੇ। ਮੈਂ ਮੋੜਨਾ ਨਹੀਂ ਕੀਤਾ, ਮੈਂ ਖੜਿਆ ਸੀ, ਮੈਨੂੰ ਲੋੜ ਸੀ ਤਾਂ ਕਰਕੇ ਲਿਆ ਸੀ। ਬਾਕੀ ਰਹੀ ਗੱਲ, ਸਾਡਾ ਵੀ ਹੱਕ ਹੈਗਾ ਇਸ ਘਰ ਵਿੱਚ, ਸਾਰਾ ਕੁਝ ਤੁਹਾਡਾ ਹੀ ਹੈ, ਮੇਰਾ ਤਾਂ ਇੱਥੇ ਕੱਖ ਵੀ ਨਹੀਂ ਹੈਗਾ। ਲੈ ਜਾਓ ਤੁਸੀਂ ਹੂੰਝ ਹਾਂਝ ਕੇ ਜੋ ਖੜਨਾ ਵਾ। ਕੀ ਹੂੰਝ ਲਿਆ ਸੀ, ਜ਼ਿਆਦਾ ਹੀ ਬੋਲੀ ਜਾਂਦੀ ਸਗੋਂ ਹੀ ਤੂੰ। ਇਹਦਾ ਮਤਲਬ ਫੇਰ ਆਏ ਹੋਣੇ ਹੋ ਕਿ 1 ਲੱਖ ਅੱਗੇ ਖੜਿਆ, 1 ਲੱਖ ਫੇਰ ਲੈ ਜਾਣੀ ਆ ਮੈਂ। ਹੁਣ ਤੇ ਮੈਂ ਪੈਸਿਆਂ ਵੱਲੋਂ ਤੇ ਨਹੀਂ ਆਈ, ਹੁਣ ਤੇ ਮੈਨੂੰ ਬਾਰੋ ਬਾਰੇ ਪਤਾ ਲੱਗਾ ਸੀ ਪੰਮ ਦਾ, ਤੇ ਮੈਂ ਤਾਂ ਆਈ ਸੀ। ਮੈਂ ਤਾਂ ਸੋਚਿਆ ਚੱਲ ਪੰਮ ਹੀ ਇਦਾਂ ਦੀ ਆ, ਮੈਨੂੰ ਤਾਂ ਹੁਣ ਪਤਾ ਲੱਗਾ ਕਿ ਤੁਸੀਂ ਵੀ ਇਦਾਂ ਦੇ ਜੇ। ਹੁਣ ਦੂਜੇ ਪਾਸੇ ਹੋ ਗਈ ਨਾ ਤੂੰ, ਉਦੋਂ ਮੈਨੂੰ ਅੰਦਰ ਕੀ ਕਹਿਣ ਦੀ ਕਿ ਦੀਦੀ ਪੰਮ ਨੂੰ ਕੱਢੋ, ਪੰਮ ਨੂੰ ਕੱਢੋ। ਜੇ ਮੈਂ ਪੰਮ ਨੂੰ ਕੱਢ ਦਿੱਤਾ ਵਾ, ਹੁਣ ਤੂੰ ਮੇਰੇ ਬਰਖਲਾਫ ਕਰਤਾ ਜੱਗੀ ਨੂੰ। ਉਹ ਤੇ ਮੈਂ ਕਿਹਾ ਸੀ ਨਾ, ਪਰ ਆ ਜਿਹੜੀ ਕਰਤੂਤ ਆ ਨਾ ਪੈਸਿਆਂ ਵਾਲੀ, ਇਹ ਹੁਣ ਮੈਨੂੰ ਪਤਾ ਲੱਗਾ ਵਾ ਤੁਹਾਡੇ ਦਿਲ 'ਚ ਕੀ ਚੱਲਣ ਦਿਆ ਸੀ। ਤੇ ਜੱਗੀ ਮੇਰੀ ਇੱਕ ਗੱਲ ਸੁਣ ਲਓ, ਜਾਂ ਭੈਣਾ ਰੱਖ ਲਓ ਜਾਂ ਮੈਨੂੰ ਰੱਖ ਲਓ, ਜੇ 1 ਲੱਖ ਰੁਪਇਆ ਇਹਨਾਂ ਨੂੰ ਦੇਣਾ ਨਾ, ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਨਹੀਂ ਮੇਰੀ ਗੱਲ ਸੁਣ, ਸਭ ਕੁਝ ਤੇਰੇ ਜੱਗਾ ਹੀ ਆ, ਤੇਰਾ ਫਰਜ਼ ਕੀ ਬਣਦਾ ਸੀ? ਪਾਮ ਨੂੰ ਕਦੋਂ ਕਹਿੰਦਾ? ਇਹਨੇ ਕਿਹਾ ਜੱਗੇ, ਮੈਨੂੰ ਇਹਨੇ ਕਿਹਾ ਸਾਰਾ ਕੁਝ, ਇਹਨੇ ਮੇਰੇ ਕੰਨ ਭਰੇ ਸੀ ਸਾਰੇ। ਕੱਲੇ ਕੱਲੇ ਦੇ ਭੇਦ ਡੇ ਨੇ ਇੱਥੇ ਖੁੱਲਣ, ਹੁਣ ਤੇ ਬਹਿ ਚੱਲੀ ਕਿੱਥੇ ਆ? ਆ ਹੁਣ ਵੇਖ ਸਾਰੇ ਚੱਲੇ ਤਰ੍ਹਾਂ ਨੂੰ। ਇਹ ਗੱਲ ਤੇ ਮੈਂ ਕਹਿਤੀ ਕਿ ਪਾਮ ਨੂੰ ਕੱਢੋ, 1 ਲੱਖ ਰੁਪਇਆ ਤੁਸੀਂ ਮੈਨੂੰ ਪੁੱਛ ਕੇ ਦਿੱਤਾ ਸੀ, ਉਹ ਭਰਾ ਹੀ ਦੇ ਸਕਦਾ ਸੀ। ਤੁਸੀਂ ਮੈਨੂੰ ਪੁੱਛਿਆ ਸੀ ਕਿ ਸ਼ਰਨ ਮੈਂ 1 ਲੱਖ ਰੁਪਇਆ ਦੇਣ ਲੱਗਾ ਵਾਂ, ਆਪਣਾ ਘਰ ਕਿੱਦਾਂ ਟਾਈਮ ਪਾਸ ਹੋਣ ਦਿਆ, ਤੁਸੀਂ 1 ਲੱਖ ਰੁਪਇਆ ਦੇ ਚੱਕ ਘਟਾਉਂਦੇ ਫਿਰਦੇ ਜੀ। ਤੂੰ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਲੈ, ਫਿਰ ਤੈਨੂੰ ਮੈਂ ਵੀ ਦੱਸ ਦੂੰਗਾ ਕਿ ਮੈਂ 1 ਲੱਖ ਕਦੋਂ ਦਿੱਤਾ ਤੇ ਕਿਉਂ ਦਿੱਤਾ ਵਾ। ਮੈਂ ਦੱਸਾਂ ਕਿਉਂ ਕਿਹਾ ਸੀ ਪਾਮੋਲ, ਤੁਹਾਨੂੰ ਪਤਾ ਨਾ, ਸੁਣ ਕੇ ਆਏ ਹੋ ਨਾ ਤਾਏ ਜੀ ਲੱਗੇ, ਖੁਦ ਬਹਿ ਕੇ ਕਿਹੜੀ ਕਤੂਤ ਉਹ ਵੀ ਕਰਦੀ ਫਿਰਦੀ ਸੀ ਲੋਕਾਂ ਕੋਲ ਜਾ ਕੇ, ਇਹੀ ਕੁਝ ਇਹਨਾਂ ਨੇ ਕਰਨਾ ਜੀ, ਇਹ ਵੀ ਚੇਤਾ। ਉਹਨੇ ਪਤਾ ਹੀ ਕੀਤਾ ਨਾ ਪੈਲੀ ਦਾ, ਲੈ ਤੇ ਨਾ ਗਈ ਜੇ, ਜਦੋਂ ਖੜਦੀ ਤੇ ਫੇਰ ਮੈਂ ਵੀ ਯਕੀਨ ਕਰਦਾ ਕਿ ਠੀਕ ਹੈ। ਸਾਰੇ ਚੁੱਕਣਾ ਨੇ ਮੈਨੂੰ ਚਾੜੀ ਤੇ ਮੈਨੂੰ ਵੀ ਗੁੱਸਾ ਆ ਗਿਆ, ਜਦੋਂ ਮੈਨੂੰ ਗੁੱਸਾ ਆ ਗਿਆ ਮੇਰੇ ਕੋਲ ਨਹੀਂ ਕੰਟਰੋਲ ਵਿੱਚ ਰਿਹਾ। 1 ਲੱਖ ਤੋਂ ਇਹਨੂੰ ਦਿੱਤਾ, ਕੀ ਪਤਾ 1 ਲੱਖ ਪਾਮ ਨੂੰ ਵੀ ਦਿੱਤਾ ਹੋਵੇ, ਤੇ ਦੂਜੀ ਜਿਹੜੀ ਭੋਲਾ ਪੰਛੀ ਉਹਨੂੰ ਵੀ ਦਿੱਤਾ ਹੋਵੇ, ਇੱਕ ਹੋਵੇ ਤੇ ਤਾਂ ਵੀ ਮੈਂ ਕਵਾਂ ਅਜੇ ਦਿੱਤਾ ਤੇ ਨਹੀਂ, ਅਜੇ ਉਹਨੇ ਲਿਆ ਤੇ ਨਹੀਂ ਪਰ ਹੁਣ ਲੈਣਾ ਹੀ ਲੱਗੀ ਸਮਝ। ਆਹੀ ਵੱਡੀ ਗੱਲਾਂ ਕਰਨ ਵਾਲੀ ਕੰਜਰ ਤੇ ਇਹ ਨਹੀਂ ਚੰਗਾ, ਜਿਹੜਾ ਸਭ ਕੁਝ ਦੱਸੀ ਜਾਂਦਾ ਉਹਨੂੰ ਖਾਧਾ ਪੀਤਾ, ਜੇ ਮੈਨੂੰ ਦੇ ਹੀ ਦਿੱਤਾ ਤੇ ਪਰਦਾ ਰੱਖ ਲੈਂਦਾ। ਚੌਦ ਗਏ ਬਣ ਹੈ ਗੱਲ, ਪੰਮ ਇੱਥੇ ਹੁੰਦੀ ਕੰਮ ਤੇ ਕਰ ਲੈਂਦੀ ਹੈ ਨਾ, ਤੇ ਮੈਂ ਜਿੱਦਣ ਦੀ ਗਈ ਉਦਣ ਦੀ ਚੌਲ ਖਾ ਖਾ ਕੇ ਤੇਰੀ ਖੰਘ ਹੀ ਲਵਾ ਲਈ ਹੈ। ਨਹੀਂ ਆ ਗਈ ਲੱਖਾਂ ਦੀ ਮਾਲਕ, ਮੇਰੀ ਵੀ ਹੱਥੀ ਤਵੀ ਦਿਆ, ਸਵੇਰ ਦੀ ਖਾਰਸ਼ ਹੋਣ ਡਈ, ਤੇ ਫਿਰ ਕੋਈ ਨਹੀਂ ਮੇਰੇ ਨਾਲ, ਪਾਣੀ ਤਾਂ ਦਵਾਂ ਇਹਨੂੰ। ਆ ਗਈ ਪੰਮ ਮੇਰੀ ਧੀ, ਹੈ ਠੀਕ ਠਾਕ ਸਾਰੇ? ਹਾਂਜੀ ਠੀਕ ਆ। ਤੇ ਤੂੰ ਹਜੇ ਤਰਮੂ ਕੀ ਬਣਾਇਆ ਰੋਣ ਜੇ ਵਾਲਾ? ਅੱਜ ਬਣਿਆ ਸੀ ਲੱਖਪਤੀ ਪੰਮ, ਤੂੰ ਹਜੇ ਦਮੋ ਢਿੱਲਾ ਕੋ ਕੀਤਾ, ਢਿੱਲਾ ਮੂੰਹ ਕਰੇ ਜੱਗੀ ਤੇ ਸ਼ਰਨ ਜਿਨ੍ਹਾਂ ਦੇ ਥੱਲੋਂ ਇੰਨੀ ਜਾਇਦਾਦ ਨਿਕਲੀ ਆ, ਤੇ ਤੂੰ ਨਾ ਟੈਨਸ਼ਨ ਲੈ, ਤੈਨੂੰ ਮੈਨੂੰ ਪਤਾ ਟੈਨਸ਼ਨ ਇਹ ਹੋਣੀ ਪੈਸਾ ਕਿੱਦਾਂ ਸਾਂਭਣਾ। ਨਹੀਂ ਪੈਸਾ ਮੈਂ ਆਪੇ ਸਾਂਭ ਲੂੰ, ਪਾਣੀ ਪੀ ਦੂੰ। ਆਹ ਜਿਹੜਾ ਫੋਨ ਨਾ ਦੇਸੀ ਜਿਹਾ ਰੱਖੀ ਫਿਰਦੇ, ਇਹ ਵੀ ਫੋਨ ਦੇ ਕੇ ਨਾ ਮੈਂ ਨਵਾਂ ਲੈਣਾ ਹੁਣ ਫੋਨ, ਤੂੰ ਕੱਲ੍ਹ ਹੀ ਟੈਨਸ਼ਨ ਲਈ ਜਾਣੀ ਆ। ਅਮਾ ਮੇਰੀ ਧੀ ਦੱਸਦੀ ਨਹੀਂ ਕਿੰਨੇ ਕਿੱਲੇ ਨਿਕਲੇ ਆ? ਮੰਮੀ 100 ਕਿੱਲਾ ਨਿਕਲਿਆ। ਹਾਏ ਮੰਮਾ 100 ਕਿੱਲਾ? ਹਾਏ ਮੈਂ ਤਾਂ ਲੱਖਪਤੀ ਕਹਿਣੀ ਸੀ ਤੇ ਕਰੋੜਪਤੀ ਹੋ ਗਏ, ਤੈਨੂੰ ਪਤਾ ਵੀ ਹੈ 100 ਕਿੱਲਾ ਕਿੰਨਾ ਹੁੰਦਾ ਵਾ? ਹੈ ਸਾਰਾ ਕੁਛ ਮੰਮੀ ਮੈਨੂੰ ਪਤਾ ਵਾ, ਸਾਰਾ ਕੁਛ ਮੈਨੂੰ ਦਿਖਣ ਡਿਆ ਵਾ। ਤੁਸੀਂ ਜੋ ਚਾਹੁੰਦੇ ਨਾ ਉਹੀ ਹੋ ਗਿਆ ਵਾ, ਛੁੱਟ ਗਏ ਮੇਰੇ ਪੇਕੇ, ਇਹੀ ਤੁਸੀਂ ਚਾਹੁੰਦੇ ਨਾ ਕਿ ਮੇਰੇ ਪੇਕੇ ਮੇਰੇ ਕੋਲ ਛੁੱਟ ਗਏ? ਮੈਂ ਤੇਰੇ ਪੇਕੇ ਛੱਡਣ ਨੂੰ ਥੋੜੀ, ਤੂੰ ਤਾਂ ਆਪਣਾ ਹਿੱਸਾ ਹੀ ਲਿਆਉਣਾ, ਪੇਕੇ ਕੱਲ੍ਹ ਹੀ ਮੈਂ ਛੱਡਣ ਨੂੰ ਕਹਿਣੀ ਹੈ। ਕੋਈ ਹਿੱਸਾ ਨਹੀਂ ਮੇਰਾ, ਕੁੱਖ ਨਹੀਂ ਉੱਥੇ ਹੈਗਾ ਮੰਮੀ। ਤੁਸੀਂ ਇੱਕ ਹਿੱਸੇ ਦੀ ਗੱਲ ਕਰਕੇ ਨਾ ਤੁਸੀਂ ਅੱਜ ਭੈਣ ਭਰਾ ਛਡਾਤੇ, ਉਹੀ ਇੱਕ ਮਾੜਾ ਚੰਗਾ ਹੈਗਾ ਹੈ ਨਾ, ਉਹ ਤੁਹਾਡੀ ਅੱਖਾਂ 'ਚ ਰੜਕਦਾ ਹੈ। ਮੰਮੀ ਤੇ ਕੱਖ ਵੀ ਨਹੀਂ ਆ, ਕੁੱਖ ਨਹੀਂ ਆ ਮੇਰੇ ਕੋਲ, ਮੇਰੇ ਬੋਲਾਂ ਤੇ ਸਿਕਰੀਆਂ ਆਉਂਦੀ, ਤੂੰ ਕਿੱਦਾਂ ਦੀ ਗੱਲ ਕਰਨ ਦੀ? ਪਾਣੀ ਕਿ ਤੇਰੇ ਮੂੰਹ 'ਚ ਅੱਗ ਪਾਵਾਂ?
ਮੰਮੀ ਅੱਗ ਪੋਲਣੀ ਇਹਦੇ ਵਿੱਚ ਕਿਹੜੀ ਗੱਲ ਵਾ ਜੋ ਤੁਸੀਂ ਚਾਹੁੰਦੇ ਹੋ ਗਿਆ ਇਹੀ ਤੁਸੀਂ ਚਾਹੁੰਦੇ ਨਾ ਇੱਕੋ ਆ ਜਾਂਦਾ ਆ ਗਿਆ ਜੱਗੀ ਬਾਵਾਂ ਭੜਕਾਉਂਦਾ ਆ ਗਿਆ ਬਾਵਾਂ ਭੜਕਾਉਂਦਾ ਇਹੀ ਤੁਹਾਨੂੰ ਗੱਲ ਆਉਂਦੀ ਹੁਣ ਉਹਨਾਂ ਨੇ ਵੀ ਨਹੀਂ ਆਉਣਾ ਪੈ ਗਈ ਤੁਹਾਨੂੰ ਠੰਡ ਹੁਣ ਮੈਂ ਰਹਿ ਗਈ ਏਦਾਂ ਦੀ ਏਦਾਂ ਹੀ ਏਦਾਂ ਦੀ ਏਦਾਂ ਰਹਿ ਗਈ ਮੈਂ ਤਾਂ ਕਿਹਾ ਥੋੜਾ ਬਹੁਤਾ ਤਾਂ ਹੋ ਤੇਰਾ ਕੁਛ ਤੂੰ ਤਾਂ ਨਹੀਂ ਤੂੰ 100 ਕਿੱਲਾ 100 ਕਿੱਲਾ ਫਿਰ ਮੈਨੂੰ ਮਜ਼ਾਕ ਕਰਨੀ ਤੂੰ ਮੰਮੀ ਨਹੀਂ ਹੈਗੀ ਤੇ ਮੈਂ ਅੱਗੇ ਕਰਾਂ ਵੇਚ ਦੋ ਮੈਨੂੰ ਤੇ ਲਿਆਓ ਪੈਸੇ ਲੈ ਉਹ ਤੈਨੂੰ ਵੀ ਵੇਚ ਦੋ ਤੂੰ ਹੱਦ ਕਰੀ ਜਾਣ ਦਿਓ ਜਿੰਨਾ ਮੈਂ ਚੁੱਪ ਰਹੀ ਨਹੀਂ ਨਾ ਉਹਨਾਂ ਤੁਸੀਂ ਮੇਰਾ ਸਬਰ ਦਾ ਬੰਨ ਤੋੜ ਦਿਓ ਉੱਥੋਂ ਵੀ ਅੱਜ ਉਹਨਾਂ ਨੇ ਮੇਰਾ ਦਾਣਾ ਬੜੀ ਮਕਾਤਾ ਵਾ ਤੇ ਉਧਰ ਪਰੇ ਕੋਈ ਨਹਿਰ ਨੂੰ ਨਹੀਂ ਦਿਖੀ ਉੱਚ ਪੈ ਜਾਂਦੀਆਂ ਇਹ ਤੇ ਮੰਮੀ ਤੁਸੀਂ ਚਾਹੁੰਦੇ ਹੋ ਮੈਂ ਮਰ ਵੀ ਨਹੀਂ ਸਕਦੀ ਮੈਂ ਆਪਣੇ ਬੱਚੇ ਨੂੰ ਛੱਡ ਵੀ ਨਹੀਂ ਸਕਦੀ ਜੇ ਮੈਂ ਆਪਣੇ ਬੱਚੇ ਨੂੰ ਛੱਡ ਕੇ ਪਰ ਜੇ ਇੰਨੇ ਦਿਨ ਮੈਂ ਬੱਚੇ ਨੂੰ ਰੱਖ ਲੈ ਬਾਅਦ ਚ ਨਾ ਰੱਖਦੀ ਤੁਹਾਡਾ ਮੰਮੀ ਕੀ ਜਾਣਾ ਹੈ ਫਿਰ ਤੁਸੀਂ ਇਹ ਮੂੰਹ ਨਾਲ ਗੱਲਾਂ ਕਰਨੀ ਹੈ ਕਿ ਚੰਗੀ ਨਹੀਂ ਤਾਂ ਮਰ ਗਈ ਆ ਤੁਸੀਂ ਤਾਂ ਮੈਨੂੰ ਜੀਣ ਵੀ ਨਹੀਂ ਦਿੰਦੇ ਤਾਂ ਮਰਨ ਵੀ ਨਹੀਂ ਦਿੰਦੇ ਨਹੀਂ ਮੈਂ ਫੇਰ ਸਾਬੇ ਨੂੰ ਵਿਆਹ ਲੈਣਾ ਅਜੇ ਕਿਹੜੀ ਉਹਦੀ ਉਮਰ ਹੋਈ ਤੂੰ ਜਿਹੜੀ ਐਨੂੰ ਆ ਗਈ ਮੂੰਹ ਚੁੱਕ ਕੇ ਮੈਨੂੰ ਪਤਾ ਕਿੰਨਾ ਕੁ ਵਿਆਹ ਜਿਹੜਾ ਤੁਹਾਡਾ ਨਖੱਟੂ ਪੁੱਤ ਤੁਹਾਨੂੰ ਵੀ ਪਤਾ ਹੈਗਾ ਹੀ ਮਿਰਚਾਂ ਹੁਣ ਤੁਹਾਨੂੰ ਲੱਗਣੀਆਂ ਜੇ ਕਹੋ ਤੇ ਮਿਰਚਾਂ ਲੱਗਣੀਆਂ ਮੈਂ ਤਾਂ ਚਾਹ ਨਾਲ ਭੱਜ ਕੇ ਇਹਦੇ ਲਈ ਪਾਣੀ ਲਿਆਈ ਤੇ ਚੱਲ ਕੁਛ ਵੀ ਆਈ ਹੋਣੀ ਤੇ ਇਹਨਾਂ ਨੂੰ ਪਤਾ ਬਾਹਾਂ ਖਾਲੀ ਲਮਕੰਦੀ ਆ ਗਈ ਆ ਆਹੀ ਤੁਹਾਡੀਆਂ ਗੱਲਾਂ ਤੋਂ ਮੈਨੂੰ ਅੱਗੇ ਪਤਾ ਕਿ ਮੇਰੇ ਲਈ ਛੋੜਾ ਪਾਣੀ ਆਉਣ ਡਿਆ ਪਾਣੀ ਦੇ ਪੈਸੇ ਵਾਸਤੇ ਆਉਣ ਡਿਆ ਕਿ ਛੱਡ ਲੈ ਛੋੜ ਦੋ ਵੀ ਛੱਡਾਂ ਹੀ ਉੱਥੇ ਹੀ ਛੱਡਾਂ ਹੀ ਮੈਂ ਕੱਪੜੇ ਕੋ ਨਹੀਂ ਹੁਣ ਉੱਥੇ ਮੇਰਾ ਸਭ ਕੁਝ ਖਤਮ ਹੋ ਗਿਆ ਵਾ ਰੱਖਣਾ ਤੇ ਰੱਖ ਲਓ ਮਾਰਨਾ ਤੇ ਮਾਰ ਦੋ ਮੈਨੂੰ ਤੇਰਾ ਤਾਂ ਸਾਬਾ ਇਲਾਜ ਕਰੂੰ ਮੈਂ ਤੇਰਾ ਕੀ ਇਲਾਜ ਕਰਨਾ ਪੰਮ ਫੇਰ ਤਾਂ ਹੱਦ ਹੋ ਗਈ ਤੇਰੇ ਵਾਲੀ ਮੈਂ ਕੁਛ ਨਾ ਕੁਛ ਤੇ ਘਰ 'ਚ ਵੀ ਨਹੀਂ ਜਗ੍ਹਾ ਕੋਈ ਤੇਰੀ ਹੈਗੀ ਕਿਹ ਚ ਕੋਈ ਜਗ੍ਹਾ ਨਹੀਂ ਹੈਗੀ ਜਦੋਂ ਹਿੱਸਾ ਹੀ ਹੈ ਨਹੀਂ ਤੇ ਇੰਨਾ ਸ਼ੁਕਰ ਨਹੀਂ ਕੋ ਮੈਨੂੰ ਮਿਲਣ ਡਿਆ ਤੂੰ ਹੀ ਤਾਂ ਹੱਦ ਕਰਕੇ ਰਾਤੀ ਨਹੀਂ ਡੈਡੀ ਤੇਰਾ ਕੁਛ ਤਾਂ ਕੁਛ ਛੱਡ ਕੇ ਗਿਆ ਹੋਊ ਕਿ ਨਹੀਂ ਲੈ ਗਿਆ ਸਭ ਕੁਝ ਮੜ ਗਿਆ ਤੇ ਮੇਰਾ ਪਿਓ ਉਹ ਮੈਨੂੰ ਆਂਦਾ ਤੇਰਾ ਪਿਓ ਸਭ ਕੁਝ ਖਾ ਗਿਆ ਤੇ ਲੈ ਗਿਆ ਮੇਰਾ ਪਿਓ ਪੰਮ ਮੇਰੀ ਸੁਣ ਲੈ ਇੱਕ ਗੱਲ ਮੁੰਡੇ ਨੂੰ ਸਰਕਾਰ ਪ੍ਰਾਈਵੇਟ ਸਕੂਲੋਂ ਹਟਾ ਕੇ ਸਰਕਾਰੀ ਪਾ ਲਾ ਤੇ 1 ਰੁਪਈਆ ਨਹੀਂ ਸਾਬੇ ਨੇ ਤੈਨੂੰ ਕਰਨਾ ਆਪਣਾ ਮਾਂ ਪੁੱਤ ਦਾ ਆਪਣਾ ਖਰਚਾ ਗੱਲ ਚੱਕੋ ਆਪਣਾ ਨਾਲੇ ਅੱਗੇ ਵੀ ਤਾਂ ਆਪਣਾ ਖਰਚਾ ਆਪੇ ਕਰਨ ਡਿਆ ਕੀ ਤੁਹਾਡਾ ਪੁੱਤ ਮਹੀਨੇ ਦਾ 1 ਲੱਖ ਰੁਪਈਆ ਘੱਲਣ ਡਿਆ ਵਾ ਲੂਣ ਚਾਰ ਨਾ ਖਾ ਕੇ ਅਸੀਂ ਗੁਜ਼ਾਰਾ ਕਰਨ ਡਿਆ ਦੋ ਦੋ ਦਿਨ ਅਸੀਂ ਨਹੀਂ ਕਦੇ ਕੋਈ ਨਾ ਹੁਣ ਇਹ ਵੀ ਜਲੂਸ ਕੱਢਾ ਹੀ ਆ ਉੱਥੇ ਲੂਣ ਚਾਰ ਨਾ ਦੱਸ ਕੇ ਆਈ ਆ ਲੂਣ ਚਾਰ ਨਾ ਖਾਂਦੀ ਰਹੀ ਤੂੰ ਇੰਨੇ ਦਿਨ ਹੱਦ ਹੋ ਗਈ ਤੇਰੇ ਵਾਰੀ ਤਾਂ ਇਸ ਕਰਕੇ ਤੈਨੂੰ ਮੈਂ ਛੱਡ ਕੇ ਆਈ ਵੀ ਉੱਥੇ ਮੇਰਾ ਜਲੂਸ ਕੱਢ ਚੰਗੇ ਆਪਣੇ ਸ਼ਰੀਕੇ ਸਾਹਮਣੇ ਵੀ ਆਂਦੀ ਹੋਣੀ ਮੈਨੂੰ ਲੂਣ ਚਾਰ ਨਾ ਦਿੰਦੇ ਆ ਮੰਮੀ ਇਹੋ ਜਿਹੇ ਗੱਲਾਂ ਮੈਂ ਕਰਨ ਵਾਲੀ ਹੁੰਦੀ ਆ ਤੇ 10 ਸਾਲ ਐਵੇਂ ਨਹੀਂ ਇਹ ਘਰ ਦੇ ਵਿੱਚ ਨਿਕਲ ਜਾਣੇ ਤੁਸੀਂ ਤਾਂ ਮੇਰੇ ਸਬਰ ਦਾ ਹੁਣ ਤੂੰ ਕਹਿ ਕੇ ਨਾ ਪੰਮ ਸਾਰਾ ਦੱਸਦਾ ਹੁਣ ਤੂੰ ਆਂਢ ਗਵਾਂਢ ਵੀ ਦੱਸ ਕੇ ਆਈ ਹੋਣੀ ਵੀ ਮੈਨੂੰ ਤਾਂ ਉੱਥੇ ਲੂਣ ਚਾਰ ਮੇਰੀ ਤਾਂ ਸੱਸ ਤੇਜ ਬੜੀ ਆ ਆਪਣੀਆਂ ਭੈਣਾਂ ਨੂੰ ਵੀ ਦੱਸਦੀ ਹੋਣੀ ਆਪਣੇ ਆਂਢ ਗੁਆਂਢ ਸ਼ਰੀਕੇ ਨੂੰ ਵੀ ਦੱਸ ਕੇ ਆਈ ਹੋਣੀ ਤੇ ਮੈਂ ਤਾਂ ਸਾਬੇ ਨੂੰ ਵੀ ਕਹਿਤਾ ਮੈਂ ਪੈਸੇ ਲੈਣ ਗਈ ਹੁਣ ਸਾਬੇ ਨੇ ਵੀ ਤੈਨੂੰ 1 ਰੁਪਈਆ ਨਹੀਂ ਮੈਨੂੰ ਪਤਾ ਪਾਉਣਾ ਉਹ ਆਂਦਾ ਮੰਮੀ ਵੀ ਮੈਂ ਤੇਰੇ ਨਾਲ ਸਹਿਮਤ ਵਾਂ ਤੇ ਮੈਂ ਨਹੀਂ ਪੈਸਾ ਕੋਈ ਘੱਲਣਾ ਆਪੇ ਮੁੰਡੇ ਦਾ ਤੇ ਆਪਣਾ ਖਰਚਾ ਚੁੱਕ ਲੈ ਮੇਰੇ ਤੇ ਮੇਰੇ ਪੇਕੇ ਨੇ ਚੁੱਕ ਹੀ ਲੈਣਾ ਵਾ ਕੋਈ ਨਹੀਂ ਮੈਂ ਮੰਗ ਮੰਗ ਕੇ ਖਾ ਲੂੰਗੀ ਹੱਦ ਕਰੀ ਜਾਂਦੀ ਮੰਮੀ ਇਹਨਾਂ ਦੇ ਮੂੰਹ ਚੋਂ ਲਾਲਚ ਮੁੱਕਣ ਦਾ ਨਾਂ ਹੀ ਨਹੀਂ ਲੈਣ ਡਿਆ ਭੈਣ ਭਰਾਵਾਂ ਵਾਲੀ ਆ ਫਿਰ ਵੀ ਨਹੀਂ ਇਹਨੂੰ ਸਮਝ ਆਉਂਦੀ ਕਿ ਭੈਣ ਭਰਾ ਕੀ ਚੀਜ਼ ਹੁੰਦੇ ਆ ਅੱਜ ਤੇ ਮੇਰੇ ਭੈਣ ਭਰਾ ਵੀ ਛੁੱਟ ਗਏ ਆ ਜੱਗੀ ਜਿਹੜਾ ਮੇਰੇ ਸਾਹਾਂ ਨਾਲ ਸਾਹ ਲੈਂਦਾ ਸੀ ਅੱਜ ਉਹਨੇ 1 ਵਾਰੀ ਕਿਤੇ ਮੁੜ ਕੇ ਨਹੀਂ ਵੇਖਿਆ ਉਹਨਾਂ ਦੁੱਖ ਮੈਨੂੰ ਜੋਤੀ ਦੇ ਘਰੋਂ ਕੱਢੇ ਨਹੀਂ ਹੋਇਆ ਜੱਗੀ ਨੇ ਕਿਤੇ ਮੈਨੂੰ 1 ਵਾਰੀ ਨਹੀਂ ਰੋਕਿਆ ਕੀ ਬਣ ਡਿਆ ਸਭ ਕੁਛ ਪਿਆਲੀਆਂ ਕਰਕੇ ਹੋਣ ਡਿਆ ਵਾ ਨਾ ਪਰ ਚੱਲ ਇੰਨਾ ਚੰਗਾ ਵਾ ਕਿ ਮੈਂ ਮੰਮੀ ਨੂੰ ਨਹੀਂ ਦੱਸਿਆ ਹਿੱਸੇ ਵੱਲੋਂ ਪਤਾ ਨਹੀਂ ਹਿੱਸਾ ਆਉਂਦਾ ਵਾ ਜਾਂ ਨਹੀਂ ਆਉਂਦਾ ਵਾ ਆਵੇ ਨਾ ਆਵੇ ਖਸਮਾਂ ਨੂੰ ਸਿਰ ਖਾਵੇ ਮੈਨੂੰ ਕੁੱਖ ਨਹੀਂ ਚਾਹੀਦਾ ਮੈਂ ਆਪਣੇ ਘਰ ਚੰਗੀ ਜਿੱਦਾਂ ਲੂਣ ਚਾਰ ਨਾ ਖਾ ਲੂੰਗੀ ਜੋ ਕੁਛ ਆ ਉਹਦਾ ਹੀ ਹੈ ਨਾ ਇਹ ਕੁੜੀ ਨੇ ਤਾਂ ਟੈਨਸ਼ਨ ਹੀ ਦੇ ਦਿੱਤੀ ਟੈਨਸ਼ਨ ਨਾ ਬੀਪੀ ਘਟਾਤਾ ਮੇਰਾ ਤਾਂ ਫੋਨ ਵੱਜਣ ਸਾਬੇ ਦਾ ਫੋਨ ਹੈਲੋ ਹਾਂ ਸਾਬੇ ਹਾਂ ਪੁੱਤ ਠੀਕ ਆ ਨਾ ਪਹਿਲਾਂ ਤਾਂ ਠੀਕ ਹੀ ਹੁਣ ਤਾਂ ਸਗੋਂ ਹੀ ਬਿਮਾਰ ਪੈ ਗਈ ਆ ਗਈ ਅੱਜ ਪੈਸੇ ਵੀ ਪੈਸਿਆਂ ਨੂੰ ਭੁੱਲ ਜਾ ਮੈਂ ਭੁੱਲ ਗਈ ਤੂੰ ਨਹੀਂ ਭੁੱਲਣਾ ਅੱਛਾ ਛਦੇਣਾ ਵਾਲੀ ਮਾਂ ਤੇਰੀ ਗੱਲ ਕਰਨ ਡੀ ਵੀ ਕੋਈ ਨਹੀਂ ਲੈ ਕੇ ਆਈ ਪੈਸਾ ਪੂਹਾ ਉਹ ਤੂੰ ਤੂੰ ਸੋਚਿਆ ਫੋਨ ਮੈਂ ਤਾਂ ਆਪ ਸੋਚਿਆ ਨਵਾਂ ਫੋਨ ਲਵਾਂਗੇ ਆਹ ਕਰਾਂਗੇ ਜੇ ਕਰਾਂਗੇ 1 ਰੁਪਈਆ ਨਹੀਂ ਤਾਂ ਹੁਣ ਗਾੜੀ ਤੂੰ ਦੱਸ ਦੇ ਕੀ ਕਰਨਾ ਵਾ ਹੁਣ ਮੈਂ ਤਾਂ ਬੁੱਢੀ ਠਹਿਰੀ ਮੈਨੂੰ ਕੀ ਪਤਾ ਕੀ ਕਰਨਾ ਕੀ ਨਹੀਂ ਅੱਛਾ ਖਰਚਾ ਕੀ ਨਾ ਦੇਵਾਂ ਨਹੀਂ ਮੈਂ ਤਾਂ ਕਹਿ ਤਾ ਆਪਣੇ ਵੱਲੋਂ ਪਾਉਣੇ ਤਾਂ ਤੂੰ ਹੀ ਆ ਪੁੱਤ ਕੀ ਇੰਨਾ ਨਹੀਂ ਪਾਉਣੇ ਚੱਲ ਵੇਖ ਲਈ ਫੋਨ ਵੀ ਨਾ ਕਰੀ ਹਾਂ ਨਾ ਨਾ ਫੋਨ ਵੀ ਨਹੀਂ ਕਰਨਾ ਚੰਗਾ ਚੰਗਾ ਇਹਨੂੰ ਕਿੱਦਾਂ ਨਹੀਂ ਸਿਹਤ ਆਊਗੀ ਫਿਰ ਹਾਂ ਹਾਂ ਨਹੀਂ ਨਹੀਂ ਠੀਕ ਆ ਜਿੱਦਾਂ ਤੂੰ ਕਹੇਗਾ ਮਾਂ ਤੇਰੀ ਸਹਿਮਤ ਵਾ ਤੇਰੇ ਨਾਲ ਹਾਂ ਹਾਂ ਅਹੇ ਮੇਰਾ ਤਾਂ ਬੀਪੀ ਘਟਾਤਾ ਜਦੋਂ ਦਾ ਮੈਂ ਸੁਣਿਆ ਮੈਂ ਤਾਂ ਭੱਜ ਕੇ ਪਾਣੀ ਲੈ ਕੇ ਆਈ ਇਹਦੇ ਲਈ ਵੀ ਪਾਣੀ ਪੂਣੀ ਦਿੰਨੀ ਠੰਡਾ ਮੈਨੂੰ ਕਿ ਪਤਾ ਕੱਖ ਵੀ ਨਹੀਂ ਲਿਆਉਣਾ ਉਹ ਜਿਹੜੇ 2 ਸੂਟ ਦਿੱਤੇ ਉਹ ਵੀ ਉੱਥੇ ਛੱਡ ਆਈ ਉਹਨਾਂ ਨੂੰ ਪੂਜਾ ਹੀ ਆ ਆਹੋ
कुछ नहीं हाल है कुड़ी का। मैं तो कहा चा ता ही छड़ के, मैं तो उदन की खिचड़ी ज चौल बना के खा लेंदी रही, हाथ लूंदी रही आपे अपने भी चल ये आ जूगी, होर 5-7 दिन रह ले फिर आ ही जाना इन्हें। तो मैनू की पता भी मैं तो चा ना भज के माड़ा मोटा काम कर दी रही भी कर लेनी है, इन्ना की पता इन्हें आना ही कख भी नहीं लैके खाली हाथी आई। चंगा मेरा पुत तू ना टेंशन ले, चंगा चंगा मां तेरी हैगी जो टेंशन लैन। तू तो लम्मी बात कटाता। चकी इन्ना गुस्सा चढ़ा ना मैनू ते, कह नहीं सकती मैं कुछ तुहानू। कित्थों 1,00,000 रुपया आया जिहड़ा ज्योति नूं फड़ाता तुसीं? मेरे तो ही परदे रख दिओ ना, किनू ना पता लग जाए कि मैं पैसे दिते ने। नहीं तैनूं मैं हुण दसना लवां पहलां कि मेरे को कित्थों 1,00,000 आया वा, जिथों मर्जी आया होवे तैनूं उहदे नाल की। कम से कम मैनूं दसण दा ते फर्ज ही ना तुहाडा। की तैनूं मैं दसदा यार, दस पहलां जो अगले बेचारे मंग लिया गया, मैं लौट वा मैं दे पैसे। जो मैं तेरे पुछदा कि शर्म पैसे दे दा, तू अगर मैं 100-100 गल्लां सुनानियां है। हजे भी बेचारी गेठ जबान है, अगली ने इतों तक कहता कि जे पम हिस्सा खड़ सकती मैं भी खड़ना वा। इदा करो उन्होंने मझा मुझा जाके पट्ठे पाओ, यही कुछ वो चाहदियां ने कि साडा भरा साडा चमचा ही बनया रवे, जिधर नू घुमाइए उधर नू घुम जे। ओनू भी पम ते गुस्सा होना तां ओह ये गल कर गई है, ठीक है ना। हिस्सा इतने आएगी पहली गल जरा उन्हें लैके जाना वा। तो फिर 1,00,000 रुपया किधर लेना जी, ये भी दसो मैनू। वो यार मिल जूगा कोई गल नहीं, कहती ही वापस कर देंगी। आहो कहती ही, तो उत्थे जो बह के गल हुई उत्ते कहती नहीं मैं क्या ही वापस कर देंगी। कहती साडा घर है, मैं हक अपने हक ना लिया वा। हुण तैनू की कहवे, फिर जो अगले ने कहता मैं कर देंगी वापस कर दूंगी जो होणगे उहदे कोल। चल मैनू 1,00,000 रुपया चाहिए वा, जिदा भी वापस करवाना होगा ना करा लियो भी। लहू पीता जगी सची, सारे टब्बर ने मेरा लहू पी लिया। तुम पर जो उन्हें अच्छा पामना किया ना, यह नहीं मैं चंगा लगा मसा भी, कोई बह के गल होंगी यार। हजे भी तुहाडा पम वाली ध्यान यार, मैं मानता वा पम की गलती है ठीक वा यार, वो गलत हो सकती है पर जो गल बह के बह क्यों नहीं ना। बिठा लो जो मर्जी करो, बस मैनू ये गल्लां विचों कढ़ो। तुहाडे भैण भरावां की गल च ना मैं भी फसी हाँ, हिस्सा पम ने खड़ना ना इन्हां ने भी खड़ना जी, ये भी तुसीं चेता रखियो। वो खड़न ना खड़न तू भावें कह कह उन्होंने कही जाए कि लैजो लैजो। आहो मेरे ना सांझा पैंदियां ने, 1,00,000 तुहाडे कोल लैंदियां ने, मेरे ना सांझ ते पैंदी नहीं आ। मेरे ना तो जदों मतलब होए फिर भाभी दा चेता आउंदा, उन्हां नूं उदां ते चेता आउंदा ही नहीं आ। तैनूं इन्ना नहीं हैगा कि चल कोई रोटी पानी कोई चाह पानी पुछ लैनो, बस लड़नी पैणी तू भी मेरे नाल के। आण के बैठी है ना, वह तो माड़ा मोटा हाथ हिला लैंदी सी पम, ये तो इदां ही आण के बैठी है। उदों दे अंदर लम्मे पई मैं इन्हां दा ठेका थोड़ा लिया वा। जदों हाथ हिलाउंदी तां वी उहनूं गल कढ़नी आ, तूं अपनी गलती नहीं कढ़नी, दूजे दे मड़ी जाने कि दूजे की गलती सारी, हुण सारी गलती मेरी कढ़ी जा तूं आण के।